ਬਿਸਮਿਲ੍ਲਾਹਿਰਰਹਿਮਾਨਿਰਰਹੀਮ ਅਸਲਾਮ ਵਾਲੇਕੁਮ ਜੀ ਮੇਰੇ ਪਿਆਰੇ ਦੋਸਤੋ, ਮੈਂ ਉਮੀਦ ਕਰਨਾ ਕਿ ਤੁਸੀਂ ਸਾਡੇ ਨਾਲ ਬਜ਼ੁਰਗ ਨੇ ਸਾਡੇ ਮਾਸ਼ਾਅੱਲਾ ਮਸਵਾਕ ਕਰ ਰਹੇ ਨੇ ਅਤੇ ਅਸੀਂ ਆ ਗਏ ਅੱਜ ਸਫਾਰੀ ਪਾਰਕ ਔਰ ਨਿੱਕੀ ਅਤੇ ਬਹੁਤ ਜ਼ਿਆਦਾ ਇੱਥੇ ਤਕਰੀਬਨ ਰਸ਼ ਵੀ ਸੀ ਅਤੇ ਟਿਕਟ ਵੀ ਫਰੀ ਸੀ ਅਤੇ ਵੱਡੀ ਅਤੇ ਨਾ ਜਿਹੜੀ ਇਹਨਾਂ ਟਿਕਟ ਫਰੀ ਨਹੀਂ ਕੀਤੀ, 130 ਰੁਪਏ ਸਾਡੇ ਕੋਲ ਲੈ ਲੈਣੇ ਟੋਟਲ, ਸਾਡੇ ਕੋਲ ਉਹਨਾਂ ਪੈਸੇ ਵਾਹਵਾ ਲੈ ਲੈਣੇ ਅਤੇ ਅਸੀਂ ਹੁਣ ਆਏ ਹਾਂ ਸਫਾਰੀ ਪਾਰਕ ਅਤੇ ਇਹਦੇ 'ਚ ਬੜਾ ਪਿਆਰਾ ਮਾਹੌਲ ਬਣਾਇਆ ਨੇ, ਅੱਗੇ ਨਾਲੋਂ ਕਿਤੇ 100 ਦਰਜੇ ਕੰਮ ਠੀਕ ਹੈਗਾ ਅਤੇ ਹੁਣ ਜਿਹੜਾ ਨਾ ਗੁਲਾਈ 'ਚ ਕੰਮ ਇਸ ਤੋਂ ਅੱਗੇ ਅੱਗੇ ਮੋਟਰਸਾਈਕਲ 'ਤੇ ਫਿਰਨਾ ਪੈਂਦਾ, ਹੁਣ ਪੈਦਲ ਫਿਰਨਾ ਪਏਗਾ। ਮੋਟਰਸਾਈਕਲ ਜਿਹੜੀ ਅਸੀਂ ਉੱਥੇ ਪਾਰਕਿੰਗ 'ਤੇ ਲਾ ਦਿੱਤੀ ਹੈ, ਹੁਣ ਤਾਂ ਸਫਾਰੀ ਮਾਸ਼ਾਅੱਲਾ ਇਹ ਰੌਣਕਾਂ ਤੁਸੀਂ ਵੇਖੋ, ਇੰਨੀ ਪਾਰਕ ਦੇ ਵਿੱਚ ਆਵਾਮ ਪਹਿਲਾਂ ਨਹੀਂ ਸੀ ਹੈਗੀ ਜਿੰਨੀ ਹੁਣ ਇਸ ਟਾਈਮ ਇੱਥੇ ਆ। ਇਹਨਾਂ ਵਿੱਚ ਨਵੀਆਂ ਚੀਜ਼ਾਂ ਐਡ ਕੀਤੀਆਂ ਨੇ ਉਹ ਇਹ ਨੇ, ਇਹ ਸਾਰੇ ਹੈ ਪਤਾ ਨਹੀਂ, ਇਹ ਚੀਜ਼ਾਂ ਜਿਹੜੀਆਂ ਨਵੀਆਂ ਐਡ ਕੀਤੀਆਂ ਗਈਆਂ ਨੇ। ਉਹ ਪੁਲ ਵੀ ਬਣਿਆ ਅਤੇ ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਲਾਲਾ ਸ਼ਬਾਜ ਮਸਵਾਕ ਕਰ ਰਿਹਾ ਅਤੇ ਚੱਲ ਗਏ ਅੱਗੇ ਥੋੜ੍ਹਾ ਚੱਲਦੇ ਲਾਲਾ, ਹੈਂ ਆਹੋ ਅਗਲੀ ਸਾਈਡ 'ਤੇ ਚੱਲਣੇ ਆ, ਆਜੋ ਅੱਗੇ ਚੱਲਣੇ ਆ ਅਤੇ ਉਹ ਪੁਲ ਅੱਗੇ ਅਤੇ ਸਾਰਾ ਕੁਛ ਬਦਲਣਾ ਹੀ ਬਦਲਣਾ, ਬਹੁਤ ਪਿਆਰਾ ਖੂਬਸੂਰਤ ਮਾਹੌਲ ਹੋ ਗਿਆ ਅੱਗੇ ਨਾਲ। ਯਾਰ ਜੇ ਉਹਨਾਂ ਟਿਕਟ ਲਈਏ ਤਾਂ ਕੰਮ ਵੀ ਠੀਕ ਕੀਤਾ ਉਹਨਾਂ, ਜੇਕਰ ਉਹਨਾਂ ਟਿਕਟ ਲਈਏ ਨਾ ਤਾਂ ਕੰਮ ਵੀ ਬਿਲਕੁਲ ਠੀਕ ਹੋਇਆ। ਆਹੋ ਆਹ ਜਿਹੜਾ ਨਾ ਕੰਟੀਨ ਹੈ, ਬਹੁਤ ਮਹਿੰਗਾ ਕੰਮ ਕੀਤਾ, ਅਸੀਂ ਇਸੇ ਵੀ ਆ ਤੋਂ ਆਪਦੀਆਂ ਚੀਜ਼ਾਂ ਲੈ ਕੇ ਆਏ ਹਾਂ। ਇਹ ਮੈਂ ਦੱਸਿਆ ਨੇ ਬੋਤਲ ਫੜੀ ਡਿਓ ਮਾਂਟਨ ਡਿਓ, ਲਾਲਾ ਕੋਈ ਖਰੋੜੇ ਖਰਾੜੇ ਖਾਣੇ ਨੇ ਜਿਹੜੀ ਇੰਨੀ ਮਸਾਕ ਘੁੱਟ ਕੇ ਕਰ ਰਹੇ ਹਾਂ ਅਤੇ ਅੱਗੇ ਵੀ ਚੱਲਣੇ, ਇੰਜੋਏ ਕਰਨੇ ਆ। ਚਲੋ ਜਿੰਨਾ ਵੀ ਲਓ ਜੀ, ਸਾਡੇ ਨਾਲ ਸਾਡੇ ਬਜ਼ੁਰਗ ਪਹੁੰਚੇ ਨੇ ਜੀ, ਅਸੀਂ ਸਫਾਰੀ ਪਾਰਕ ਫਿਰ ਕੇ ਅਤੇ ਅਗਲੇ ਰਾਊਂਡ ਲਾਉਣ ਲੱਗੇ ਹਾਂ। ਅਗਲਾ ਰਾਊਂਡ ਹੈਗਾ 300 ਰੁਪਏ 'ਚ, ਉਹ 300 ਰੁਪਏ 'ਚ ਫਿਰ ਟਿਕਟ ਲੈਣੀ, 300, 600, 900, 312 ਅਸੀਂ ਹੈਗੇ ਜੀ ਬਾਬਾ ਜੀ, 1200 ਰੁਪਇਆ 1400-1500 ਰੁਪਇਆ ਲੱਗਣਾ ਸਾਡਾ ਅਤੇ ਅਸੀਂ ਇਸ ਜਾਲੀ ਉਹ ਪਾਰ ਹੋ ਜਾਣਾ, ਸਮਝੇ ਬਾਰਡਰ ਵਾਲੀ ਜਾਲੀ, ਕਿਉਂ ਜੀ ਬਾਰਡਰ ਵਾਲੀ ਹੈ, ਅਫਗਾਨਿਸਤਾਨ ਵਾਲਾ ਬਾਰਡਰ ਨਹੀਂ ਹੈ, ਇੱਥੋਂ ਜਾਲੀ ਥਣੀ ਵੇਖ ਲੈਣਾ ਕਾਲੀ ਬਖਤ। ਆਹਾ ਕਿਆ ਬਾਤ ਹੈ, ਕਿਆ ਚੀਜ਼ ਹੈ। ਲਾਲਾ ਜੀ ਇੱਧਰ ਆਓ, ਲੱਗ ਗਏ ਹੋ ਨਾ ਯਾਰ, ਤੂੰ ਬਜ਼ੁਰਗ ਹੈਗਾ ਸਾਡਾ ਲਾਲਾ, ਬਜ਼ੁਰਗਾਨੇ ਦੀਨ ਹੈਗੇ ਤੁਸੀਂ, ਬਜ਼ੁਰਗਾਨੇ ਦੀਨ। ਹਮ ਜਾ ਰਹੇ ਹੈ, ਇਹਦੀ ਟਿਕਟ ਕਿੰਨੀ ਹੋ ਗਈ? ਇਹਦੀ 300 ਰੁਪਇਆ ਟਿਕਟ ਲੱਗ ਰਿਹਾ ਹੈ, 1300 ਰੁਪਇਆ। ਇੱਕ ਨਵੀਂ ਗੁਰਦਾਰ ਆ ਗਈ। ਲਓ ਜੀ ਸਾਡੇ ਨਾਲ ਦੇ ਦੋਵੇਂ ਲੱਗੇ ਜਾਂਦੇ ਨੇ, ਕਹਿ ਰਹੇ ਨੇ ਕਿ ਟਿਕਟ ਨਹੀਂ ਲੈਣੀ, ਇੱਥੋਂ ਚੱਲੀਏ ਘਰਾਂ ਨੂੰ। ਮੈਂ ਪੁੱਛਿਆ ਜੀ ਕਿਉਂ ਘਰ ਨੂੰ ਜਾ ਰਿਹਾ ਇਹ, ਟਿਕਟ ਜਿਹੜੀ ਹੈਗੀ ਇਹ ਮੰਗੀ, ਅਤੇ ਭਾਵੇਂ ਯਾਰ ਟਿਕਟ ਮੰਗੀ ਹੋਵੇ ਅਤੇ ਆਏ ਤਾਂ ਇੰਜੋਏ ਕਰਨ ਵਾਸਤੇ ਨਾ, ਅਤੇ ਅੰਦਰ ਚੱਲਣੇ ਆ। ਲਾਲਾ ਚੱਲ ਗਏ ਮੇਰੇ ਲਈ ਕੈਮਰਾ ਉੱਧਰ, ਆਪਾਂ ਕਿੱਥੇ ਕਰਨਾ, ਜਾਣਾ ਜਾਣਾ ਕਿ ਨਹੀਂ ਦੱਸ, ਦੱਸ ਜਾਣਾ ਕਿ ਨਹੀਂ, ਨਹੀਂ ਜਾਣਾ ਕਿ ਨਹੀਂ ਦੱਸ। ਹਾਂ ਚੱਲਣੇ ਆ ਕਿ ਵਾਪਸ ਚਲੀਏ,
ਲੋ ਜੀ ਲਾਲੇ ਸਾਡੇ ਸਾਡੇ ਇੱਕ ਚੂਚੂਆ ਬਣਾ ਯਾਰ ਇੱਥੇ ਇਹ ਜਾ ਟਾਣੀਆਂ ਫੜ ਕੇ ਲੈ ਚੂਚੂਆ ਬਣ ਲੱਗਾ। ਲਓ ਜੀ ਲਾਸਟ ਅਸੀਂ ਥੱਕ ਕੇ ਤੇ ਇੱਥੇ ਬਹਿ ਗਏ ਹਾਂ ਤੇ ਹੁਣ ਸਾਡਾ ਪ੍ਰੋਗਰਾਮ ਬਣਿਆ ਕਿ ਅਸੀਂ ਘਰ ਨੂੰ ਜਾਈਏ। ਕੌਣ ਕਿਹੜੀ ਇੱਕ ਤੇ ਨਿਗਾਹ ਪੈ ਗਈ ਤੇਰੀ। ਲਓ ਜੀ ਚੂਹੇ ਚੂਹੇ ਵਾਸਤੇ ਲਾਲੇ ਦੇ ਕੋਲ ਤਿੰਨ ਟਾਣੀਆਂ ਪਹੁੰਚ ਚੁੱਕੀਆਂ ਨੇ। ਤੁਸੀਂ ਬਣਾਓ ਬੋਤਲ ਬੋਤਲ ਸੱਚੀ ਆ ਨਾ ਤੁਹਾਨੂੰ।